कदों ਜਿਹੜਾ ਐਕਸ ਉਸ ਨੂੰ ਅਸੀਂ ਕਸ ਨਾਲ ਪ੍ਰੋਨਾਉਂਸ ਕਰਦੇ ਹਾਂ। ਜੋ ਤੀਜਾ ਕੇਸ ਹੈ ਸਾਡੇ ਕੋਲ, ਦੇਖੋ ਦੋਸਤੋ, ਜੇਕਰ ਕਿਸੇ ਵੀ ਸ਼ਬਦ ਵਿੱਚ ਜੋ ਐਕਸ ਹੈ ਉਹ ਕਿਸੇ ਸ਼ਾਰਟ ਵੋਵਲ ਤੋਂ ਪਹਿਲਾਂ ਆਉਂਦਾ, ਮਤਲਬ ਐਕਸ ਇਜ਼ ਫੋਲੋਡ ਬਾਈ ਆ ਸ਼ਾਰਟ ਵੋਵਲ। ਐਕਸ ਤੋਂ ਬਾਅਦ ਕੋਈ ਸਾਡੇ ਕੋਲ ਇੱਕ ਵੋਵਲ ਆ ਜਾਵੇ, AEIOU ਜਾਂ ਵਾਈ, ਇਹਨਾਂ ਵਿੱਚੋਂ ਕੋਈ ਵੀ ਵੋਵਲ ਆ ਜਾਵੇ ਸਾਡੇ ਕੋਲ ਐਕਸ ਤੋਂ ਬਾਅਦ, ਤਾਂ ਐਕਸ ਨੂੰ ਅਸੀਂ ਕਸ ਨਾਲ ਪ੍ਰੋਨਾਉਂਸ ਕਰਦੇ ਹਾਂ, ਕ ਸ ਦੀ ਆਵਾਜ਼ ਆਉਂਦੀ ਹੈ। ਨੋਰਮਲੀ ਇਹ ਕਦੋਂ ਹੁੰਦਾ, ਜਦੋਂ ਐਕਸ ਸਾਡੇ ਜਦੋਂ ਜੋ ਇੱਕ ਵੋਵਲ ਆ ਉਹ ਸ਼ਬਦ ਦਾ ਅਖੀਰਲਾ ਹੋਵੇ ਅੱਖਰ, ਅਤੇ ਵੋਵਲ ਤੋਂ ਜੋ ਪਿਛਲਾ ਹੈ, ਜੋ ਸੈਕਿੰਡ ਲਾਸਟ ਅੱਖਰ ਹੈ, ਉਹ ਸਾਡਾ ਐਕਸ ਹੋਵੇ। ਐਗਜ਼ਾਮਪਲਸ ਨੇ ਦੋਸਤੋ ਇਹਦੀਆਂ, ਟੈਕਸੀ, ਟੈਕਸਾਜ਼, ਮੈਕਸੀਮਮ, ਪ੍ਰੋਕਸੀ, ਐਂਸ਼ੀਅਸ, ਮਿਕਸੀ, ਮੈਕਸੀਮਾਈਜ਼ ਅਤੇ ਟੌਕਸਿਕ।